ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਚੱਲਿਆ ਹੈਗਾ ਕਿ ਬਹੁਤ ਸਾਰੇ ਵਿਦਿਆਰਥੀ 2018 9 ਜੂਨ ਤੋਂ ਬਾਅਦ ਕਨਫਿਊਜ਼ਨ 'ਚ ਆ ਗਏ ਹੈਗੇ ਕਿ ਨੋਨ SDS ਦੇ ਵਿੱਚ ਐਡਮਿਸ਼ਨ ਨਾ ਹੀ ਲਈ ਜਾਏ ਤਾਂ ਚੰਗਾ ਹੈਗਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਨੋਨ SDS ਕਾਲਜ ਦੇ ਵਿੱਚ ਅਗਰ ਕਿਤੇ ਉਹਨਾਂ ਨੂੰ ਵਰਕ ਪਰਮਿਟ ਨਾ ਮਿਲਿਆ ਤਾਂ SDS ਕਾਲਜ ਫੁੱਲ ਹੋ ਗਏ ਹਨ, ਅਤੇ ਇਸ ਕਰਕੇ ਨੋਨ SDS ਦੇ ਵਿੱਚ ਐਡਮਿਸ਼ਨ ਲੈਣੀ ਸੁਸਾਈਡਲ ਹੈ, ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਇਨਕੰਪਲੀਟ ਇਨਫੋਰਮੇਸ਼ਨ ਮਿਲੀ। ਮੈਂ ਦੋਸਤੋ ਫਿਰ ਦੱਸਣਾ ਚਾਹਾਂਗਾ, ਨੋਨ SDS ਵਿੱਚ 6 ਈਚ ਵਾਲਾ ਸਟੂਡੈਂਟ ਵੀ ਜਾ ਸਕਦਾ ਹੈਗਾ, ਇਹ ਜ਼ਰੂਰੀ ਨਹੀਂ ਹੈ ਕਿ ਉਹਦੇ 'ਚ 5.5 ਵਾਲਾ ਹੀ ਜਾਏ। ਨੋਨ SDS ਕਾਲਜ ਦੇ ਵਿੱਚ ਉਹ ਬੱਚੇ ਵੀ ਜਾ ਸਕਦੇ ਆ ਜਿਨ੍ਹਾਂ ਕੋਲ 6 ਈਚ ਵਾਲਾ ਹੈਗਾ, ਅਤੇ ਉਹ ਇਹ ਸੋਚਦਾ ਹੈ ਕਿ ਹੁਣ ਟਾਈਮ ਲੇਟ ਹੋ ਗਿਆ, ਫੁੱਲ ਹੋ ਗਿਆ ਹੈਗੇ SDS ਕਾਲਜ, ਅਤੇ ਨੋਨ SDS ਵਿੱਚ ਨਹੀਂ ਲਿੱਤੀ ਜਾਵੇ। ਤਾਂ ਉਹਨਾਂ ਨੂੰ ਇੱਕ ਮੇਰਾ ਰਿਸਰਚ ਜਿਹੜੀ ਮੈਂ ਕੀਤੀ ਹੈ ਉਹਦੇ ਵਿੱਚ ਮੁਤਾਬਕ ਤਾਂ ਨੋਨ SDS ਕਾਲਜ ਅਗਰ ਉਹਨਾਂ ਨੂੰ ਕੋਈ ਵਰਕ ਪਰਮਿਟ ਨਹੀਂ ਵੀ ਮਿਲ ਰਿਹਾ, ਤਾਂ ਅਗਰ ਉਹ ਉਹਨਾਂ ਦਾ ਫੋਕਸ ਪਹਿਲਾਂ ਇਹ ਅਗਰ ਹੈਗਾ ਕਿ ਵੀਜ਼ਾ ਲੈਣਾ, ਤਾਂ ਅਗਰ ਇਹ ਪ੍ਰਾਇਰਟੀ ਉਹਨਾਂ ਨੇ ਤੈਅ ਕਰ ਲਈ ਹੈ ਤਾਂ ਉਹ ਬਹੁਤ ਅੱਛੀ ਗੱਲ ਹੈ, ਕਿਉਂਕਿ ਪਹਿਲੇ ਸਾਲ ਤਾਂ ਉਹਨਾਂ ਨੂੰ ਵਰਕ ਪੋਸਟ ਸਟੱਡੀ ਵਰਕ ਵੀਜ਼ਾ ਮਿਲ ਨਹੀਂ ਜਾਣਾ, ਉਹ ਤਾਂ ਦੂਜੇ ਸਾਲ ਮਿਲਣਾ। ਇਹਦਾ ਮਤਲਬ ਅਗਰ ਨੋਨ SDS ਵਿੱਚ ਉਹ ਚਲੇ ਵੀ ਜਾਣ ਅਤੇ ਉਹ ਇਹੋ ਜਿਹੇ ਕਾਲਜ ਨੂੰ ਚੂਜ਼ ਵੀ ਕਰ ਲੈਣ ਜਿਹੜਾ ਕਿ ਪ੍ਰਾਈਵੇਟ ਹੈ, ਗੌਰਮੈਂਟ ਨਹੀਂ ਹੈ, ਸੀਟਾਂ ਅਗਰ ਗੌਰਮੈਂਟ ਦੀਆਂ SDS ਦੀ ਭਰ ਚੁੱਕੀਆਂ ਹੈਗੀਆਂ ਤਾਂ ਕੋਈ ਮਾੜੀ ਗੱਲ ਨਹੀਂ ਹੈ। ਦੂਸਰੇ ਸਾਲ ਜਦੋਂ ਉਹਨਾਂ ਦੀ ਪੜ੍ਹਾਈ ਖਤਮ ਹੋ ਜਾਏਗੀ ਤਾਂ ਉਸ ਤੋਂ ਬਾਅਦ ਯਾਨੀ ਕਿ ਦੂਸਰੇ ਸਾਲ ਉਹ ਟ੍ਰਾਂਸਫਰ ਲੈ ਸਕਦੇ ਹੈਗੇ SDS ਕਾਲਜ ਦੇ ਵਿੱਚ। ਤਾਂ ਬਹੁਤੇ ਬੱਚੇ ਨੋਨ SDS ਕਾਲਜ ਦੇ ਵਿੱਚ ਨਹੀਂ ਲੈ ਰਹੇ ਐਡਮਿਸ਼ਨ, ਇਸ ਡਰ ਤੋਂ ਗੈਪ ਕ੍ਰੀਏਟ ਕਰ ਰਹੇ ਹੈਗੇ, ਅਤੇ ਉਹਨਾਂ ਨੂੰ ਇਹੀ ਨਿਵੇਦਨ ਹੈ ਕਿ ਨੋਨ SDS ਕਾਲਜ ਦੇ ਵਿੱਚ ਅਗਰ ਉਹ ਪ੍ਰਾਈਵੇਟ ਕਾਲਜ ਉਹਨਾਂ ਨੂੰ ਮਿਲ ਰਹੀ ਹੈ, ਆਫਰ ਲੈਟਰ ਆ ਰਹੀ ਹੈ ਅਤੇ ਉਹਨਾਂ ਦਾ 6 ਈਚ ਹੈਗਾ, ਅਤੇ ਲੇਟਰ ਔਨ ਉਹ ਜਿਹੜੇ ਹੈਗੇ ਉਹ ਕਨਵਰਸ਼ਨ ਹੋ ਜਾਏਗੀ ਉਹਨਾਂ ਦੀ SDS ਕਾਲਜ ਦੇ ਵਿੱਚ, ਤਾਂ ਉਹ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਅਗਲੀ ਵਾਰੀ ਟਾਈਟ ਮਾਹੌਲ ਹੋ ਜਾਏਗਾ ਤਾਂ ਨੋਨ SDS ਦੇ ਵਿੱਚ ਲੈ ਕੇ ਪਹਿਲੇ ਸਾਲ ਉਹ ਉਹਦੇ 'ਚ ਕੋਈ ਨੁਕਸਾਨ ਨਹੀਂ। ਨੋਨ SDS ਆਫਟਰ ਆ ਕੈਨੇਡੀਅਨ ਗੌਰਮੈਂਟ ਨੇ ਹੀ ਬਣਾਏ ਹੈਗੇ, ਅਤੇ ਤੁਹਾਡੇ 6 ਈਚ ਹੈਗੇ, ਤੁਸੀਂ ਸੈਕਿੰਡ ਈਅਰ ਜਿਹੜਾ ਹੈਗਾ ਟ੍ਰਾਂਸਫਰ ਕਰ ਸਕੋਗੇ SDS ਕਾਲਜ ਦੇ ਵਿੱਚ। ਤਾਂ ਆਪਣੇ ICCRC ਲਾਇਰ ਨੂੰ ਕੰਟੈਕਟ ਕਰੋ, ਕਿਉਂਕਿ ਇੱਕ ਚੀਜ਼ ਮੈਂ ਹੋਰ ਦੇਖ ਰਿਹਾ ਕਿ ਬਹੁਤੇ ਕਾਲਜ ਜਿਨ੍ਹਾਂ ਨੇ ਸੀਟਾਂ ਫੁੱਲ ਕਰ ਦਿੱਤੀਆਂ ਸੀ ਉਹ ਸਪਟੰਬਰ ਦਾ ਇਨਟੇਕ ਵਾਸਤੇ ਸੀਟਾਂ ਖੋਲ੍ਹਤੀਆਂ ਹੈਗੀਆਂ। ਤਾਂ ਇੱਥੋਂ ਸਾਫ਼ ਸਿੱਧ ਹੁੰਦਾ ਹੈਗਾ ਕਿ ਕੈਨੇਡਾ ਨੂੰ ਵੀ ਸਟੂਡੈਂਟ ਦੀ ਲੋੜ ਹੈ। ਜਦੋਂ ਇੱਧਰੋਂ SDS ਨੋਨ SDS ਦਾ ਰੌਲਾ ਪਿਆ ਤਾਂ 9 ਜੂਨ ਕਰਕੇ ਲੋਕਾਂ ਦੇ ਵਿੱਚ ਐਜੂਕੇਸ਼ਨ ਅਤੇ ਅਵੇਅਰਨੈਸ ਬਹੁਤੇ ਪਤਵੰਤਿਆਂ ਨੇ ਪਾ ਤੀ, ਤਾਂ ਇੱਕ ਵਹਿਮ ਅਤੇ ਭਰਮ ਵੀ ਆ ਗਿਆ ਕਿ ਤੇ ਨੋਨ SDS ਫੰਦਾ ਹੀ ਨਾ ਬਣ ਜਾਵੇ ਗਲੇ ਦਾ। ਤਾਂ ਠੀਕ ਹੈ, ਉਸ ਦੀ ਪੜਤਾਲ ਕਰੋ, ਚੰਗੀ ਗੱਲ ਹੈ, ਅਤੇ ਦੂਸਰੇ ਸਾਲ ਤੁਸੀਂ SDS ਦੇ ਵਿੱਚ ਜ਼ਰੂਰ ਐਡਮਿਸ਼ਨ ਲੈ ਲਓਗੇ, ਅਤੇ ਉਹਦਾ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਹੈ ਉਹਦੇ ਵੱਲ ਵੀ ਧਿਆਨ ਦੇਖਣਾ ਹੈਗਾ ਤੁਸੀਂ, ਪਰ ਪਹਿਲੇ ਸਾਲ ਤੁਹਾਨੂੰ ਕੋਈ ਵੀ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲਦਾ। ਧੰਨਵਾਦ ਦੋਸਤੋ।